ਚਮਕ ਆਈ ਅੱਖਾਂ 'ਚ ਕਿ ਇਹਦੇ 'ਚ ਕੋਈ ਖਜ਼ਾਨਾ ਹੈ, ਕੋਈ ਚੀਜ਼ ਕੋਈ ਖਜ਼ਾਨਾ ਹੈ, ਉਹ ਦੇਖਣ ਲੱਗ ਗਏ ਕਿ ਯਾਰ ਇਹਨਾਂ ਦੀ ਲੈਂਗੁਏਜ ਚੇਂਜ ਹੋ ਗਈ ਹੈ। ਪ੍ਰੋਗਰਾਮ ਵਿੱਚ ਕਾਫੀ ਚੀਜ਼ਾਂ ਅਸੀਂ ਡਿਸਕਸ ਕੀਤੀਆਂ ਸੀ, ਅਲੀ ਅਸਗਰ ਚੋਈ ਸਾਹਿਬ ਦਾ ਕੁਝ ਤਾਰਫ ਸੀ, ਕੁਝ ਇਹਨਾਂ ਨੇ ਸਟਾਰਟ ਦੀਆਂ ਗੱਲਾਂ ਬਾਤਾਂ ਕੀਤੀਆਂ, ਤੇ ਅੱਜ ਫਿਰ ਉਸੇ ਸਿਲਸਿਲੇ ਨੂੰ ਅੱਗੇ ਵਧਾਉਣੇ ਨਾਲ ਚੋਰ ਸਾਹਿਬ ਆਏ ਨੇ ਜਾਂ ਹਾਦਸਾਤੀ ਤੌਰ ਤੇ ਐਸਾ ਹੋਇਆ ਜਾਂ ਜ਼ਰੂਰਤ ਫੀਲ ਕੀਤੀ, ਸਿਰਫ ਫਾਰਮਿੰਗ ਸਟਾਰਟ ਤੋਂ ਲੈ ਕੇ ਐਂਡ ਤੱਕ ਫਾਰਮਿੰਗ ਦੱਸਾਂਗੇ। ਅਸਲਾਮ ਅਲੈਕੁਮ ਨਾਜ਼ਰੀਨ, ਕਾਰੋਬਾਰੀ ਦੁਨੀਆ ਪ੍ਰੋਗਰਾਮ ਦੇ ਨਾਲ ਮੈਂ ਤੁਹਾਡਾ ਮੇਜ਼ਬਾਨ ਮਨਾਜ਼ਰ ਅਲੀ, ਅਤੇ ਮੇਰੇ ਨਾਲ ਤਸ਼ਰੀਫ ਰੱਖਦੇ ਨੇ ਅਲੀ ਅਸਗਰ ਚੋਈ ਸਾਹਿਬ ਅਤੇ ਆਜ਼ਮ ਤੋਕੀਰ ਸਾਹਿਬ। ਆਜ਼ਮ ਤੋਕੀਰ ਸਾਹਿਬ, ਪਿਛਲੇ ਪ੍ਰੋਗਰਾਮ ਵਿੱਚ ਕਾਫੀ ਚੀਜ਼ਾਂ ਅਸੀਂ ਡਿਸਕਸ ਕੀਤੀਆਂ ਸੀ, ਅਲੀ ਅਸਗਰ ਚੋਈ ਸਾਹਿਬ ਦਾ ਕੁਝ ਤਾਰਫ ਸੀ, ਕੁਝ ਇਹਨਾਂ ਨੇ ਸਟਾਰਟ ਦੀਆਂ ਗੱਲਾਂ ਬਾਤਾਂ ਕੀਤੀਆਂ, ਅਤੇ ਅੱਜ ਫਿਰ ਉਸੇ ਸਿਲਸਿਲੇ ਵਿੱਚ ਤੁਸੀਂ ਤਾਲੀਮ ਤੋਂ ਜਦੋਂ ਸਹਾਫ਼ਤ ਅਲ ਆਏ ਹੋ, ਇਹ ਕੀ ਪਲੈਨਿੰਗ ਕੀਤੀ ਇਹਦੀ ਬਕਾਇਦਾ ਕਿ ਮੈਂ ਸਹਾਫ਼ੀ ਬਣਾ, ਅਖਬਾਰ ਕੱਢਾਂ ਜਾਂ ਲੋਕਾਂ ਦੇ ਮਸਾਇਲ ਉੱਥੋਂ ਦੇ ਵੇਖ ਕੇ ਲੋਕਲ ਮਸਾਇਲ ਵੇਖ ਕੇ ਕਿ ਇਹਨਾਂ ਨੂੰ ਉਜਾਗਰ ਕੀਤਾ ਜਾਵੇ, ਕਿਸ ਤਰ੍ਹਾਂ ਤੁਸੀਂ ਸਹਾਫ਼ਤ ਵੱਲ ਆ ਗਏ? ਦੇਖੋ ਜੀ, ਇੱਕ ਤਾਂ ਪਹਿਲਾਂ ਫਿਰ ਦੁਬਾਰਾ ਸ਼ੁਕਰੀਆ ਤੁਹਾਡਾ। ਨਹੀਂ ਹੁਣ ਸ਼ੁਕਰੀਆ ਅਦਾ ਨਾ ਕੀਤਾ, ਬਾਰ ਬਾਰ ਇਹ ਉਹ ਚੱਲਦੇ ਹੀ ਰਹੇਗਾ ਸਿਲਸਿਲਾ, ਇਹ ਅਸੀਂ ਤੁਹਾਨੂੰ ਹਰ ਵਾਰ ਜਿਹੜਾ ਨੇ ਖੱਜਲ ਖਰਾਬ ਕਰਦੇ ਹੀ ਰਹਿਣਾ। ਅੱਛਾ, ਮੈਂ ਅਗਲੇ ਦਿਨ ਵੇਖ ਰਿਹਾ ਸੀ ਇੱਕ ਮੁੰਡੇ ਦੀ ਯੂਟਿਊਬ 'ਤੇ ਕੋਈ ਉਹ ਉਹਨੇ ਕੋਈ ਟਿਕ ਟਾਕ ਟਾਈਪ ਜਬ ਚੀਜ਼ ਬਣਾਈ ਸੀ ਜੀ, ਕਿ ਯੂਟਿਊਬ 'ਤੇ ਹਰ ਚੀਜ਼ ਦਾ ਹੱਲ ਹੁੰਦਾ। ਅੱਛਾ, ਅਤੇ ਇਹ ਗੱਲ ਵੇਖ ਕੇ ਨਾ ਮੈਂ ਇਹਦੇ ਤੋਂ ਇੰਸਪਾਇਰ ਹੋ ਕੇ ਅਤੇ ਮੈਂ ਆਪਣੇ ਪਿਓ ਦਾ ਆਪਰੇਸ਼ਨ ਸ਼ੁਰੂ ਕਰ ਦਿੱਤਾ। ਅੱਛਾ, ਅਤੇ ਓਪਰੇਸ਼ਨ ਸ਼ੁਰੂ ਕੀਤਾ ਅਤੇ ਉਹ ਦੂਸਰਾ ਮੁੰਡਾ ਪੁੱਛਦਾ ਕਿ ਅੱਛਾ ਫਿਰ, ਉਸ ਕਹਿੰਦਾ ਫਿਰ ਕੀ ਯਾਰ, ਅੱਧ ਚ ਐਮ ਬੀ ਮੁੱਕ ਗਏ ਅਤੇ ਬਸ ਆਪਰੇਸ਼ਨ ਉਸ ਤੋਂ ਬਾਅਦ। ਅੱਛਾ, ਉਹ ਯੂਟਿਊਬ 'ਤੇ ਅੱਜ ਕੱਲ੍ਹ ਮਾਸ਼ਾਅੱਲਾ ਬੜੀਆਂ ਚੀਜ਼ਾਂ ਚੱਲ ਰਹੀਆਂ ਨੇ, ਨੈੱਟ ਦੇ ਉੱਤੇ ਲੋਕ ਆ ਰਹੇ ਨੇ ਕਾਰੋਬਾਰੀ ਅਤੇ ਫਲਾਂ ਅਤੇ ਵੋ ਅਤੇ ਯੇ ਜੀ। ਅੱਛਾ, ਸਹਾਫ਼ਤ ਦੀ ਤੁਸੀਂ ਗੱਲ ਕੀਤੀ, ਮੈਂ ਸਹਾਫ਼ਤ ਦੀ ਵੀ ਗੱਲ ਉਹ ਜ਼ਰੂਰਤ ਦੇ ਤਹਿਤ ਹੀ ਕਹਿ ਲਓ ਹੋ ਗਿਆ ਸੀ। ਠੀਕ ਹੈ, ਅਸੀਂ ਮੇਰੇ ਖਿਆਲ ਅਸੀਂ ਸਟਾਰਟ ਕਰੀਏ, ਬਾਕੀ ਨਿੱਕੀਆਂ ਮੋਟੀਆਂ ਗੱਲਾਂ ਨਾਲ ਨਾਲ ਹੁੰਦੀਆਂ ਰਹਿਣਗੀਆਂ, ਜੀ ਉਹ ਨਾਲ ਨਾਲ ਚੱਲਦੀਆਂ ਰਹਿਣਗੀਆਂ, ਸਕੂਲ ਦੀਆਂ ਗੱਲਾਂ, ਬਚਪਨ ਦੀਆਂ ਗੱਲਾਂ, ਸਹਾਫ਼ਤ ਦੀਆਂ ਗੱਲਾਂ ਦੇ ਵਿੱਚੋਂ ਗੱਲਾਂ ਸਾਲਾਂ ਦੇ ਵਿੱਚ ਮਿਸਾਲ ਨਿਕਲਦੀ ਰਹੇਗੀ ਜੀ। ਬਿਲਕੁਲ, ਕਾਰੋਬਾਰੀ ਮੈਂ ਜਿਹੜੇ ਗੱਲ ਕਰ ਰਿਹਾ ਨਾ ਕਿ ਅੱਜ ਕੱਲ੍ਹ ਨੈੱਟ ਦੇ ਉੱਤੇ ਮੂੰਹ ਚੁੱਕ ਕੇ ਮੈਂ ਮਾਜ਼ਰਤ ਨਾਲ ਕਹਾਂਗਾ ਸਾਰਿਆਂ ਨੂੰ, ਨਹੀਂ ਠੀਕ ਹੈ, ਹਰ ਬੰਦਾ ਵਿੱਚ ਵੈਸੇ ਵੀ ਚੱਲਦਾ ਵੇ, ਹਰ ਬੰਦਾ ਮੂੰਹ ਚੁੱਕ ਕੇ ਸ਼ੁਰੂ ਹੋ ਰਿਹਾ, ਲਓ ਜੀ ਸਿਰਫ ਬਣਾਉਣ ਦੇ ਤਰੀਕੇ ਕੀ ਨੇ, ਠੀਕ ਹੈ, ਕੋਈ ਕਹਿ ਰਿਹਾ ਜੀ ਸਾਬਣ ਬਣਾਉਣ ਦੇ ਤਰੀਕੇ ਕੀ ਨੇ, ਕੋਈ ਜੀ ਅੰਡੇ ਵੇਚਣ ਦੇ ਤਰੀਕੇ ਦੱਸ ਰਿਹਾ, ਕੋਈ ਦਸਦਾਰ ਜੁੱਤੀਆਂ ਦਾ ਕਾਰਖਾਨਾ ਕਿਵੇਂ ਬਣਨਾ, ਠੀਕ ਹੈ, ਯਾਨੀ ਕਿ ਕਿਸ 101 ਬੰਦਾ ਜਿਹੜਾ ਲੱਗਾ ਇਸ ਕੰਮ ਨੂੰ ਲੱਗਾ ਹੈ। ਮੇਰੇ ਖਿਆਲ ਮੈਂ ਤੁਹਾਡੇ ਨਾਲ ਬੈਠ ਕੇ, ਤੁਸੀਂ ਵੀ ਮਾਸ਼ਾਅੱਲਾ ਮੁਨਕਰ ਨਕੀਰ ਵਕੋ ਬਹਿ ਗਏ ਹੋ ਜੀ, ਤੇ ਸੱਜੇ ਦੇ ਖੱਬੇ, ਅਸੀਂ ਤੁਹਾਨੂੰ ਦਰਮਿਆਨ ਵਿੱਚ ਇਸ ਲਈ ਬਿਠਾਇਆ ਤਾਂ ਕਿ ਤੁਸੀਂ ਨੱਸ ਨਾ ਸਕੋ, ਨੱਸ ਨਾ ਸਕੋ, ਨਹੀਂ ਤੇ ਨੱਸਾਂਗੇ ਨਹੀਂ ਇਨਸ਼ਾਅੱਲਾ। ਦੇਖੋ ਜੀ, ਜਿਤਨੇ ਦੋਸਤ ਬਾਪ ਦੀਆਂ ਮੈਂ ਗੱਲਾਂ ਦੱਸਦਿਆਂ ਪਿਆ, ਉਹ ਜਾਂ ਲਿਖੀਆਂ ਹੀ ਗੱਲਾਂ, ਸੁਣੀਆਂ ਹੀ ਗੱਲਾਂ, ਠੀਕ ਹੈ, ਜਾਂ ਵੇਖੀਆਂ ਹੀ ਗੱਲਾਂ ਕਰ ਰਹੇ ਨੇ, ਅਸੀਂ ਇਨਸ਼ਾਅੱਲਾ ਕੋਸ਼ਿਸ਼ ਕਰਾਂਗੇ ਭੁਗਤੀਆਂ ਹੀ ਗੱਲਾਂ ਕਰਾਂਗੇ, ਵਾਹ, ਜਿਹੜੀਆਂ ਸਾਡੇ ਆਪਣੇ ਮੈਂ ਵਿੱਚੋਂ ਹੈ, ਤੁਸੀਂ ਸਹਾਫ਼ਤ ਦਾ ਜ਼ਿਕਰ ਕੀਤਾ, ਬਚਪਨ ਦਾ ਜ਼ਿਕਰ ਕੀਤਾ, ਮੈਂ ਵਿੱਚੋਂ ਆਪ ਸਾਈਡ 'ਤੇ ਕਰ ਗਿਆ ਕਿ ਇਹ ਨਾਲ ਨਾਲ ਗੱਲਾਂ ਪਿੱਛੋਂ ਆਉਂਦੀਆਂ ਰਹਿਣੀਆਂ, ਬਿਲਕੁਲ ਸਹੀ, ਅਸੀਂ ਭੁਗਤੀਆਂ ਹੀ ਗੱਲਾਂ ਕਰਾਂਗੇ। ਔਰ ਮੇਰੇ ਖਿਆਲ ਨਾਲ ਮੇਰਾ ਆਈਡੀਆ ਹੈ ਰਫ ਜਿਹਾ, ਕੋਈ ਦੋਸਤ ਮੇਰੀ ਗੱਲ ਨਾਲ ਮੁਤਫਿਕ ਨਹੀਂ ਵੀ ਨਹੀਂ ਹੋ ਸਕਦੇ, ਸਹੀ, ਲੇਕਿਨ ਮੇਰਾ ਆਈਡੀਆ ਇਹ ਵੇ ਕਿ ਪਾਕਿਸਤਾਨ ਦੇ ਵਿੱਚ ਪਹਿਲੀ ਦਫਾ ਹੋਏਗਾ ਇਹ ਕਿ ਕੋਈ ਬੰਦਾ ਟੋਟਲ ਕੁੱਲੂ ਹੁਮ ਟੋਟਲ ਉਹ ਗੱਲਾਂ ਕਰੇ ਜਿਹੜੀਆਂ ਉਹਦੇ ਨਾਲ ਭੁਗਤੀਆਂ ਹੀ ਨੇ। ਵਾਹ, ਔਰ ਮਜ਼ੇ ਦੀ ਗੱਲ ਇਹ ਵੇ ਕਿ ਮੈਂ ਇਹ ਨਹੀਂ ਕਹਾਂਗਾ ਉਹਨਾਂ ਵਾਕੋਂ, ਕਸਮ ਅਲੀ ਸ਼ਾਹ ਵਰਗਿਆਂ ਵਾਕੋਂ, ਕਿ ਕਾਮਯਾਬੀ ਕਿ 100 ਰਾਜ ਅਤੇ 101 ਰਾਜ ਅਤੇ 25 ਰਾਜ 26 ਰਾਜ, ਠੀਕ ਹੈ, ਅਸੀਂ ਗੱਲ ਮੇਰੇ ਖਿਆਲ ਕੋਸ਼ਿਸ਼ ਇਹ ਕਰਾਂਗੇ ਨਾਕਾਮੀ ਦੇ ਰਾਜ ਕਿ ਕਿੱਥੋਂ ਆ ਕੇ ਲੱਤ ਸਿੱਖਦੀ ਹੈ ਆਵਾਮ, ਸਹੀ, ਕਿੱਥੋਂ ਆ ਕੇ ਲੋਕ ਜਿਹੜੇ ਤੋਂ ਨਾਕਾਮ ਹੋ, ਹਾਂ, ਜਿਹੜੇ ਪੁਰਾਣੇ ਕਿਸੇ ਵੀ ਫੀਲਡ 'ਚ, ਭਾਵੇਂ ਸਾਫਤ ਨੂੰ ਲਾ ਲਓ, ਸਿਆਸਤ ਨੂੰ ਲਾ ਲਓ, ਦੀਨ ਨੂੰ ਲਾ ਲਓ, ਮਜ਼ਹਬ ਨੂੰ ਲਾ ਲਓ, ਕਾਰੋਬਾਰ ਨੂੰ ਲਾ ਲਓ, ਕਿਸੇ ਵੀ ਕੰਮ 'ਚ ਕੋਈ ਨਿਊ ਕਮਰ ਆਣਗੇ ਉਹਨਾਂ ਦੀ ਲੈਗ ਪੁਲਿੰਗ ਜਿਹੜੀ ਹੈ ਨਾ ਉਹ ਕਨਫਰਮ ਹੈ, ਸਹੀ, ਬਿਲਕੁਲ, ਮਸਲਾ ਤੁਸੀਂ ਇਹ ਸਮਝ ਲਓ ਕਿ ਸਾਡੇ ਕੋਲ ਇਸ ਟਾਈਮ ਮਾਹੌਲ ਇਸ ਤਰ੍ਹਾਂ ਦਾ ਹੈ ਕਿ ਅੱਗ ਬਲਦੀ ਹੁੰਦੀ ਹੈ ਨਾ ਅਤੇ ਉਹ ਫਾਇਰ ਬ੍ਰਿਗੇਡ ਵਾਲੇ ਜਾਂ ਆਂਢ ਗੁਆਂਢ ਵਾਲੇ ਆਉਂਦੇ ਹਨ ਅਤੇ ਉਹ ਉੱਥੇ ਕੰਬਲ ਬੋਰੀ ਪਾ ਛੱਡਦੇ ਨੇ, ਕੋਈ ਸ਼ਾਇਦ ਪਾ ਛੱਡ, ਬਿਲਕੁਲ ਬਿਲਕੁਲ, ਅਤੇ ਉਹ ਅੱਗ ਉਸ ਤਰ੍ਹਾਂ ਹੀ ਮੱਚੀ ਅੱਗ ਜਿਹੜੀ ਨਾ ਉਸ ਤਰ੍ਹਾਂ ਹੀ ਮਾਸ਼ਾਅੱਲਾ ਠੰਡੀ ਹੋ ਜਾਂਦੀ, ਠੀਕ ਹੈ। ਸਾਡੀ ਜਿਹੜੇ ਨਿਊ ਕਮਰਸ ਨੇ ਜਿਹੜੇ ਕਿਸੇ ਵੀ ਫੀਲਡ 'ਚ ਆਉਂਦੇ ਨੇ ਉਹਨਾਂ ਦੇ ਵਿਚਾਰਿਆਂ ਨਾਲ ਇਹੀ ਹੋ ਰਿਹਾ, ਠੀਕ, ਨਵਾਂ ਟੈਲੈਂਟ ਇਸ ਤਰ੍ਹਾਂ ਹੀ ਰੁੜ ਰਿਹਾ, ਸਹੀ, ਜਿਹੜੇ ਪੁਰਾਣੇ ਬੈਠੇ ਨੇ ਉਹ ਆ ਕੇ ਬੜੇ ਅੱਛੇ ਕੰਮ ਪਾ, ਉਹ ਕੱਪੜਾ ਪਾ ਦਿਓ, ਅੱਗ ਹੀ ਬੁੱਝ ਜਾਂਦੀ ਵਿਚਾਰਿਆਂ ਦੀ, ਠੀਕ ਹੈ, ਉਹ ਮੁੜ ਕੇ ਰੇੜੀ ਲਾਈ ਬੈਠੇ ਹੁੰਦੇ ਨੇ, ਜਿੰਨਾ ਮਰਜ਼ੀ ਉਹਦੇ 'ਚ ਟੈਲੈਂਟ ਹੋਵੇ, ਜੋ ਮਰਜ਼ੀ ਹੋਵੇ, ਉਹ ਵਿਚਾਰੇ ਕਿਸੇ ਹਾਂਜੀ ਇਹਨਾਂ ਦੀ ਐਨਰਜੀ ਜਿਹੜੀ ਹੋਗੀ ਉਹ ਇਸ ਤਰ੍ਹਾਂ ਜ਼ਾਇਆ ਕੀਤੀ ਜਾਂਦੀ ਹੈ ਬਕਾਇਦਾ ਪਲਾਨ ਨਾਲ। ਹਾਂ, ਅੱਛਾ, ਉਹ ਇਹ ਹੁਣ ਮੈਂ ਥੋੜ੍ਹੀ ਜਿਹੀ, ਅਸੀਂ
कोशिश करांगे कि अगली बारी असी इस टाइम मैं हूँ इस टाइम अलहमदुल्ला फार्मिंग के काम रिलेटेड है और अच्छा अलहमदुल्ला असी फार्मिंग तो स्टार्ट करांगे अगली दफा ठीक है। लेकिन मैं इतना जरूर दसना चाहना कि समझ लो कि असी अगले प्रोग्राम वास्ते तमीद बन रहे हैं। बिल्कुल सही ठीक है ना। मैं इतना जरूर दसागा कि असी की कहते हैं कि पिंड च रह के उस माहौल दे विच सारे टोटल पाकिस्तानी बच्चे तो लैके जवान तो लैके बुढ़ापे तक पहुँचे ने असी भी उस माहौल दे जमे पले हाँ। बिल्कुल सानू एक अज मैं गल्लां कर रहे हैं कि उन्होंने तो मुख्तलिफ करना है। मैं बड़ा वड्डा नाम लै लिया कसम अली शाह जवेद चौधरी का, मैं बड़ा वड्डा नाम लै लिया मैनू पता आई नो, लेकिन वो दसना चाहवांगे कि सानू उधर सानू मोटीवेशन कितों मिली। ठीक है। और जिवें कहिंदे ने कि पहली चोरी पहली फा ते स्कूल दे विच असी दो त्रै लंगोटियां ने यार ने क्लास फैलों रल के ना किताबा चोरी कर लिया सन। अच्छा और लाइब्रेरी सी साढ़े स्कूल दी गवर्नमेंट मिडल स्कूल जलालपुर भटियां जी उहदे च लाइब्रेरी उन्होंने परचा यकीन नहीं है क्योंकि स्कूल दा नाम ही तुसीं हां हां इह पहली चोरी दी पहला फा उहदे विच इह वेखे उहदे च अलमारियां रखियां सी परचे दे विच इह कि जरूरत तहत कोई रोटी चुरावे ना ते जद छड्ड दिंदे उहनूं। अच्छा मैं उह वी दसण लगा ना अगों। अच्छा कि उह सानूं शौक सी तजस्सुस सी कि इन अलमारियाँ की है। ठीक है। वो एक दिन मास्टर साहब ने सू कन्न फड़ाए थे वो पिछले अलमारियाँ जो नलायक जे मुंडे साहब पिछले खड़े कर दिते। अच्छा वो असं जो कन्न फड़े उन्होंने अक जाना तो पिछले ढो ला लेनी अलमारियां वो जो अलमारियाँ ढोलियाँ ला लेनी है वो कई साल तो मेरे ख्याल साड़ी होश तो पहले ताले लगे सन। अच्छा। सानू नहीं पता जी की है वो जो ढो लानी तो वो पता लग गया कि वो किताब एक दी गिर जाने। अच्छा वो पहले दिन मैं किताब चुकी मास्टर साहब ने माफ़ कर दिता छड़ दिता करो करी चले गए तो जान लग्या मैं टाट टूट या बोरियां जी घरों लैके आते सर। अच्छा वो समेटते समूटते तो किताब डिगी पई थले इब्ने बतूता का सफरनामा। अच्छा अच्छा सानू कोई नज़र आई कोई ना चमक आई अखा च कि कोई खजाना है कोई खजाना है किताब का नाम लोगों समझ नहीं आई इब्ने बतूता इब्ने बतूता का सफरनामा। इब्ने बतूता का सफरनामा पहली किताब दोनों की अलमारी चो डिगी मिली वो कोई सफरनामे वाली किताब सी उन्होंने मैं थोड़ा हलूना दिता होर वो हैवन सियांग मेरे कले भी कोई स्याही है। ठीक है ओदा सफरनामा गिर गया ते नाल ही फिर कोई निकले तेरी तलाश में मेरे ख्याल और जूना मारिया मुस्तफा साहब सैयद तारड़ साहब दा निकले तेरी तलाश में निकल आया। अच्छा वो दो तीन किताबा लैके मैं घर चला गया पढ़िया वो रात नूं छत ते अपना अलहदा लाइट ला ली हुंदी सी ते पढ़ी जानियां वो करदे समझदे ने पता नहीं स्कूले बड़ा बच्चा बड़ा पढ़ाकू हो गया बड़े ध्यान नाल पढ़ा लेकिन वो दो तीन दिन जो किताबां पढ़न नाल ना फिकरे मूंह दे विचों नवे आ गए दिमाग दी कोई चार पांच खिड़कियां खुल गईयां नवीयां ते वो फिर ना जिते स्कूल लगदा सी ना 8 बजे वो ढली वजदी सी वो घंटी ते असीं 6-7 बजे पहुंच जाना ते इधर उधर वेखना ते दो तीन ओनू दो तीन किताबां अजूने देने ते अच्छा ये बड़ी दिलचस्प है वास्ते आ जेन्युइन गल है वो लाइब्रेरी इना वास्ते तो बेरी अच्छा ये ओदे विच ओदे विच ओनू की मैं तुहानू थोड़े देना मैं अगे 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 प्रोग्रामां दा जेड़ा ना बंदोबस्त करदा पिया ताकि लोकी परेशान ना हो जाए कि ये की कर ओ जूने मारे जो ओनू अलमारियां सन ओ सफरनामे वाली अलमारी जिहड़ी है छोके आवारगी निकलिया चावला कासमी साहब दा अगली अलमारी दिनी आ गई मौत दा मंजर बेशती जेवर अशरफ थानवी साहब का ते फिर उस तो बाद नावला वाली उदास नसले अब्दुल्ला हसन साहब का शहाबनामा कुदरतुल्ला शाहब साहब का ते मुरातल अलूस डिप्टी नज़ीर अहमद ठीक है ना यानी कि टॉप क्लास दी किताबां। अच्छा मैं थोड़ी गल कट रहे जिन्ने तुसी जूने मारे ने तुसी ताला नहीं खोलिया सारा जूने नाल ही बाहर नहीं ताला खोलदा तां फड़िया जाणा सी ना। अच्छा मुंशी प्रेमचंद अफसाने साधन सन मंटो। अच्छा फिर नोबल इनाम याफ्ता जिद अच्छी सही सानू ना ਉਹਨੂੰ ਸਾਨੂੰ ਚੋਣਾ ਦਿੱਤਾ ਉਹਨਾਂ ਨੇ ਜਿਵੇਂ ਅਲਮਾਰੀਆਂ ਨੂੰ ਅਸੀਂ ਲੋਣਾ ਦੇ ਦਿੰਦੇ ਸਨ ਉਹ ਕਿਤਾਬਾਂ ਨੇ ਸਾਨੂੰ ਲੋਣਾ ਦੇ ਦਿੱਤਾ ਉਹਦੇ 'ਚ ਸੀ ਕਿ ਨੋਬਲ ਇਨਾਮ ਯਾਫਤਾ ਡਾਕਟਰ ਜ਼ਵਾਗੋ ਵਾਹ ਦਰੀਨਾ ਕਾ ਪੁੱਲ ਅਤੇ ਇਸ ਯਾਨੀ ਕਿ ਕਾਫੀ ਇੰਗਲਿਸ਼ ਨਾਵਲਾਂ ਤੋਂ ਲੈ ਕੇ ਇੰਡੀਅਨ ਪਾਕਿਸਤਾਨੀ ਉਰਦੂ ਅਦਬ ਅਤੇ ਉਹ ਕਾਫੀ ਅਸੀਂ ਨਾ ਉਹਦੇ ਨਾਲ ਇਸਤੀਫਾਦਾ ਜਿਹਨੂੰ ਕਹਿੰਦੇ ਨੇ ਕਿ ਉਹ ਹਾਸਿਲ ਕੀਤਾ ਠੀਕ ਹੈ ਅਤੇ ਉਹਦੇ ਨਾਲ ਫੈਮ ਖੁੱਲ੍ਹਿਆ ਖਿੜਕੀਆਂ ਖੁੱਲ੍ਹੀਆਂ
ਫਿਕਰਿਆਂ 'ਚ ਮਸਲੇ 'ਚੋਂ ਖੁੱਲ੍ਹਣਾ ਸੀ। ਵੇਖੋ ਨਾ, ਇੱਕ ਸਕੂਲ ਲਾਈਫ ਜਿਹੜੀ ਹੁੰਦੀ ਹੈ ਨਾ, ਖਾਸ ਕਰਕੇ ਮਿਡਲ ਜਾਂ ਹਾਈ ਸਕੂਲ ਤੱਕ ਬੱਚੇ ਸਿਰਫ ਸਿਲੇਬਸ ਦੀਆਂ ਕਿਤਾਬਾਂ ਤੱਕ ਹੁੰਦੇ ਨੇ। ਔਰ ਸਾਡੀ ਇਹ ਹੀ ਬਦਬਖਤੀ ਹੈ, ਪਿੰਡਾਂ ਥਾਵਾਂ 'ਤੇ ਹੁਣ ਤਾਂ ਬਹੁਤ ਜ਼ਿਆਦਾ ਬਿਹਤਰੀ ਆ ਗਈ ਹੈ ਨਾ, ਸਕੂਲ ਵੀ ਬਿਹਤਰ ਹੋ ਗਏ ਨੇ, ਅੱਛੀ ਅਕੈਡਮੀਆਂ ਬਣ ਗਈਆਂ ਵਗੈਰਾ। ਪਹਿਲੇ ਤਾਂ ਇਹ ਹੁੰਦਾ ਸੀ ਨਾ, ਸਿਰਫ ਸਿਲੇਬਸ ਦੀਆਂ ਕਿਤਾਬਾਂ ਹੁੰਦੀਆਂ ਸਨ, ਘਰਦਿਆਂ ਨੇ ਵੀ ਇਹ ਕਿਹਾ ਸੀ ਪੁੱਤਰ 8-10 ਜਮਾਤਾਂ ਕਰ ਲੈ, ਤੈਨੂੰ ਸਿਪਾਹੀ ਲਵਾ ਦੇਣਾ, ਤੈਨੂੰ ਲਵਾ ਦੇਣਾ, ਫੌਜ ਕਰਾ ਦੇਣਾ। ਬੱਚੇ ਦਾ ਦਿਮਾਗ ਇੱਥੋਂ ਅੱਗੇ ਜਾਂਦਾ ਹੀ ਨਹੀਂ ਸੀ। ਲੇਕਿਨ ਜਿਹੜੇ ਬੱਚਿਆਂ ਉਸ ਦੌਰ ਦੇ ਵਿੱਚ ਮਿਡਲ ਜਾਂ ਮੈਟ੍ਰਿਕ ਦੇ ਦੌਰ ਦੇ ਵਿੱਚ ਕੋਈ ਗੈਰ ਨਿਸਾਬੀ ਕਿਤਾਬਾਂ ਪੜ੍ਹ ਲਈਆਂ ਨੇ, ਅਦਬ ਪੜ੍ਹ ਲਿਆਵੇ, ਲਿਟਰੇਚਰ ਪੜ੍ਹ ਲਿਆਵੇ, ਉਹ ਹੋਰ ਪਾਸੇ ਨਿਕਲੇ ਨੇ, ਉਹਨਾਂ ਦਾ ਜ਼ਿਹਨ ਖੁੱਲ੍ਹ ਗਿਆ। ਨਹੀਂ ਦੇਖੋ ਜੀ, ਉਹਦੇ 'ਚ ਡੈਲੀ ਕਾਰਨੇਗੀ ਦੀਆਂ ਟੋਟਲ ਕਿਤਾਬਾਂ ਮੈਂ ਪੜ੍ਹ ਲਈਆਂ ਇੱਕ ਹਫ਼ਤੇ ਦੇ ਚੁਣਿਆਂ ਦੇ ਬਾਅਦ। ਅੱਛਾ, ਤੇ ਉਹ ਟੋਟਲ ਉਹ ਉੱਥੇ ਪਿੰਡ 'ਚ ਬੈਠ ਕੇ 8ਵੀਂ ਕਲਾਸ ਤੋਂ ਪਹਿਲਾਂ ਪੜ੍ਹਨ ਦੀ ਮੈਂ ਗੱਲ ਕਰ ਰਿਹਾ। ਕੀ ਬਾਤ ਹੈ! ਅਤੇ ਕੋਈ ਸਿਰ 'ਤੇ ਨਬੀ ਦੇ ਉੱਤੇ ਤਕਰੀਬਨ ਅਲਹਮਦੁਲਿਲਾ ਤਕਰੀਬਨ ਜਿੰਨੀਆਂ ਕਿਤਾਬਾਂ ਅਵੇਲੇਬਲ ਸਨ ਉਹ ਜਿੰਨੀਆਂ ਅਲਮਾਰੀ 'ਚੋਂ ਨਿਕਲੀਆਂ ਉਹ ਅਸੀਂ ਪੜ੍ਹ ਲਈਆਂ। ਵਾਹ! ਇਸ ਤੋਂ ਇਲਾਵਾ ਕਿਤਾਬਾਂ ਭਾਵੇਂ ਚੋਰੀ ਦੀ ਸਨ, ਕੰਮ ਠੀਕ ਸੀ। ਅਹਾਦੀਸ ਦਾ ਜਿਹੜਾ ਉਹ ਮਜਮੂਏ ਸਨ ਜਿੰਨੇ ਹੱਥ ਲੱਗੇ। ਇਸ ਤੋਂ ਇਲਾਵਾ ਮੌਲਾਨਾ ਮਦੂਦੀ ਦੀ ਤਫਸੀਰ, ਯਾਨੀ ਕਿ ਕਾਫ਼ੀ ਅਲਹਮਦੁਲਿਲਾ, ਯਾਨੀ ਕਿ ਉਹਦੇ ਨਾਲ ਸ਼ੌਕ ਪੈਦਾ ਹੋਇਆ ਅਤੇ ਕੁਛ ਕੁਛ ਫਹਿਮ ਖੁੱਲ੍ਹਿਆ, ਕੁਛ ਬੋਲਣ 'ਚ ਕੋਈ ਨਾ ਲੋਕ ਦੇਖਣ ਲੱਗ ਗਏ ਕਿ ਯਾਰ ਇਹਨਾਂ ਦੀ ਲੈਂਗੁਏਜ ਚੇਂਜ ਹੋ ਗਈ ਆ, ਕਿ ਬੱਚੇ ਨੇ ਤੇ ਇਹਨਾਂ ਦੀ ਜ਼ੁਬਾਨ ਪਹਿਲੇ ਵਾਲੀ ਨਹੀਂ, ਦੂਜਿਆਂ ਨਾਲ ਉੱਥੇ ਵੀ ਮੁਨਫਰਿਦ ਹੋਈ। ਮਹੀਨਿਆਂ ਦੇ ਵਿੱਚ ਨਾ ਚੇਂਜ ਹੋ ਗਈ। ਅੱਛਾ, ਛੁੱਟੀਆਂ ਦੇ ਵਿੱਚ ਮੇਰਾ ਕੰਮ ਹੀ ਇਹ ਕਰ ਲਿਆ ਕਿ ਉਹ ਇੱਕ ਸਰੀਆ ਜਿਹਾ ਹੁੰਦਾ ਜੀ, ਉਹ ਦੀਵਾਰ ਟੱਪਣੀ ਅਤੇ ਉਹ ਸਰੀਆ ਪੜ੍ਹ ਕੇ ਅਤੇ ਅੰਦਰ ਵੜ ਜਾਣਾ। ਅੱਛਾ, ਅਤੇ ਉਹ ਵੜ ਕੇ ਅਤੇ ਉਹ ਕਿਤਾਬਾਂ ਕਤੂਬਾਂ ਸਾਰੀਆਂ ਜਿਹੜੀਆਂ ਨਾ, ਫਿਰ ਅਲਹਮਦੁਲਿਲਾ ਇਸ ਤਰ੍ਹਾਂ ਵੀ ਹੋ ਗਿਆ ਕਿ ਉਹ ਛੱਡ ਹੀ ਕਰ ਲੈਂਦੇ ਸਾਂ ਅਸੀਂ। ਜਿਹੜੇ ਤੁਹਾਡੇ ਜਲਾਲਪੁਰੀ ਦੋਸਤ ਨੇ ਆਪਜ਼ਾਬਾਦੀ, ਉਹਨਾਂ ਨੂੰ ਇਸ ਵਾਕਏ ਦਾ ਪਹਿਲਾਂ ਪਤਾ? ਦੋ ਤਿੰਨ ਦੋਸਤ ਨੇ, ਇੱਕ ਫਰਾਂਸ ਬੈਠਾ ਮੇਰਾ ਦੋਸਤ ਜਿਹੜਾ ਨਾਲ ਸ਼ਾਮਿਲ ਹੁੰਦਾ ਸੀ, ਜਿਹਨੇ ਜਲਾਲਪੁਰੀ ਆਪਜ਼ਾਬਾਦੀ ਤੁਹਾਡੇ ਦੋਸਤ ਨੇ, ਉਹਨੇ ਕਹਿਣਾ ਕਿ ਚੋਹੀ ਸਾਹਿਬ ਚੂਣੇ ਮਾਰ ਮਾਰ ਕੇ ਕਿਤਾਬਾਂ ਕੱਢਦੇ ਰਹੇ, ਲੋਕੀ ਚੂਣੇ ਮਾਰ ਕੇ ਬੇਰ ਖਾਂਦੇ। ਇੱਕ ਸੋਚਿਆ ਬੈਠਾ ਕਿ ਇਹ ਹੁਣ ਐਡਿਟ ਕੋਈ ਨਹੀਂ ਹੋਣਾ। ਨਹੀਂ ਜਾਏਗਾ। ਅੱਛਾ, ਉਸ ਤੋਂ ਬਾਅਦ ਇੱਕ ਨਾ ਉਹ ਪਿਆਸ ਸ਼ੁਰੂ ਹੋ ਗਈ, ਤੁਰ ਪਏ ਹਾਂ। ਅੱਛਾ ਅੱਛਾ, ਜੋ ਤੁਰੇ ਹੈ ਨਾ, ਤਾਂ ਉਦੋਂ ਬਾਕੀ ਪਿੱਛੇ ਰਹਿ ਗਏ ਆਪਣੀ ਮਾਮਲਾਤ ਦੀ ਵਜ੍ਹਾ ਤੋਂ। ਮੈਂ ਕੁਦਰਤੀ ਅੱਗੇ ਨਿਕਲ ਗਿਆ, ਯਾਨੀ ਕਿ ਅੱਗੇ ਨਿਕਲਣਾ, ਮੈਂ ਅੱਗੇ ਤੁਰ ਪਿਆ। ਲਾਹੌਰ ਆ ਗਏ ਅਤੇ ਲਾਹੌਰ ਮੈਂ ਉਹਨਾਂ ਕਈ ਵਾਰੀ ਲੋਕਾਂ ਨੂੰ ਦੱਸਾਂ ਨਾ ਤੁਹਾਡੇ ਵਰਗੇ ਦੋਸਤ ਭਾਵ ਨੂੰ ਕਿ ਕਿਹੜੇ ਕਿਹੜੇ ਬੰਦੇ ਨਾਲ ਬਹਿ ਕੇ ਅਸੀਂ ਕੀ ਕੀ ਸਿੱਖਿਆ ਅਤੇ ਕਿਵੇਂ ਤੁਰੇ। ਵਾਹ! ਉਹ ਲੋਕ ਸੁਣ ਕੇ ਨਾ ਉਹਨਾਂ ਬੰਦਿਆਂ ਦਾ, ਅਤੇ ਮੈਨੂੰ ਪੈਰਾਂ ਤੋਂ ਲੈ ਕੇ ਸਿਰ ਤੱਕ ਉੱਤੋਂ ਦੇਖਦੇ ਨੇ ਅੱਗੇ ਝੂਠ ਬੋਲ ਰਿਹਾ ਜਾਂ ਕੀ ਗੱਲ। ਮਤਲਬ ਹਬੀਬ ਜਾਲਬ ਸਾਹਿਬ ਦਾ ਨਾਂ ਲਵਾਂ, ਜਾਂ ਮੈਂ ਹਾਲੀਵੁੱਡ ਦੀ ਟੀਮਾਂ ਦਾ ਨਾਂ ਲਵਾਂ, ਜਾਂ ਮੈਂ ਅਮੀਰ ਖਲੀਲੁਰ ਰਹਿਮਾਨ ਸ਼ਕੀਲੁਰ ਰਹਿਮਾਨ ਦੇ ਵਾਲਦ ਸਾਹਿਬ ਜਿਹੜੇ ਜੀਓ ਜੰਗ ਦੇ ਬਾਨੀ ਸਨ, ਮੇਰਾ ਉਹਨਾਂ ਨਾਲ ਟਾਈਮ ਗੁਜ਼ਰਿਆ। ਹਾਂ, ਉਹ ਸਮਝ ਲਓ ਮੇਰੇ ਦਾਦਿਆਂ ਦੀ ਉਮਰ ਦੇ ਸਨ, ਸਮਝ ਲਓ ਕੀ ਹੈ ਸਨ। ਅਤੇ ਇਸ ਤਰ੍ਹਾਂ ਦੇ ਲੋਕ ਮੈਂ ਕਿੰਨੇ ਬਣਾਏ ਨੇ, ਸਨ ਪੱਟੀ ਸਾਹਿਬ ਹੋ ਗਏ, ਬੜੇ ਲੋਕ ਨੇ। ਅਸ਼ਫਾਕ ਸਾਹਿਬ ਨਾਲ ਬੜਾ ਟਾਈਮ ਗੁਜ਼ਰਿਆ, ਆਪਾਂ ਬਾਨੋ ਗੁੱਸੇ ਨਾਲ ਬੜਾ ਟਾਈਮ ਗੁਜ਼ਰਿਆ, ਠੀਕ ਹੈ। ਇੰਤਜ਼ਾਰ ਹੁਸੈਨ ਸਾਹਿਬ, ਮੈਂ ਵੀ ਗੱਲ ਕਰਾਂ, ਉਹ ਕਰਾਂਗੇ, ਲੇਕਿਨ ਇਹ ਸਿਰਫ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਕੋਈ ਗੱਲ ਕਰਾਂਗੇ, ਪੜ੍ਹੀ ਲਿਖੀ ਕਰਾਂਗੇ, ਸਾਨੂੰ ਕੁਛ ਨਹੀਂ ਆਉਂਦਾ। ਅੱਛਾ, ਹੁਣ ਉਹਨਾਂ ਲੋਕਾਂ ਦੀ ਸਿੱਖੀ ਕਰ ਰਹੇ ਨੇ ਨਵੀਂ ਨਸਲ ਨੂੰ ਕਿ ਇਹ ਸਿਰਫ ਇਹ ਨਹੀਂ ਹੈਗਾ ਕਿ ਤੁਸੀਂ ਪੜ੍ਹ ਕੇ ਆਏ ਹੋ ਅਤੇ ਐਂ ਜਾ ਕੇ ਧਮਾਕਾ ਕਰਨਾ ਸ਼ੁਰੂ ਕਰਤਾ ਲੋਕਾਂ ਨੂੰ ਜਦੋਂ ਤੁਸੀਂ ਮਿਲਦੇ ਹੋ। ਮੈਂ ਦੱਸਣਾ ਤੁਹਾਨੂੰ, ਤੁਸੀਂ ਸਹਾਫ਼ਤ ਦੀ ਗੱਲ ਕੀਤੀ ਸੀ, ਉਦੋਂ ਮੈਂ ਇੱਦਾਂ ਹਬੀਬ ਜਲਬਦਾ ਅਤੇ ਔਰ ਮੀਰ ਖਲੀਲੁਰ ਰਹਿਮਾਨ ਦਾ ਨਾਮ ਲਿਆ। ਉਸ ਤੋਂ ਬਾਅਦ ਉਹ ਸ਼ਾਰਟ ਕਹਿ ਲਓ ਕਿ ਪੀਰੀਅਡ ਸੀ, ਉਸ ਤੋਂ ਬਾਅਦ ਕੋਈ ਮਾਮਲਾ ਸੀ, ਕੋਈ ਘਰੇਲੂ ਮਾਮਲਾ ਤੁਸੀਂ ਕਹਿ ਸਕਦੇ ਹੋ, ਠੀਕ ਹੈ, ਭਾਈ ਵਗੈਰਾ ਫੌਤ ਹੋ ਗਏ ਮੇਰੇ ਇਕੱਠੇ ਹੀ, ਅਤੇ ਉਹਦੇ ਵਿੱਚ ਫਿਰ ਕਾਰੋਬਾਰੀ ਜ਼ਿੰਮੇਦਾਰੀਆਂ ਪੈ ਗਈਆਂ, ਠੀਕ ਹੈ, ਉਹ ਪੈ ਗਈਆਂ। ਫਿਰ ਕਾਰੋਬਾਰ ਦੇ ਵਿੱਚ ਵੀ ਇਸ ਤਰ੍ਹਾਂ ਹੀ ਨਾ, ਬੜੇ ਬੜੇ ਬਿਜ਼ਨਸਮੈਨ ਜਿਹੜੇ ਨਾ, ਉਹ ਉਹਨਾਂ ਨਾਲ ਬਹਿਣਾ ਉੱਠਣਾ ਹੋਇਆ, ਉਹਨਾਂ ਨਾਲ ਕਾਰੋਬਾਰ ਕੀਤਾ, ਔਰ ਰੂਟ ਗਰਾਸ ਜਿਹੜਾ ਲੈਵਲ ਤੋਂ ਲੈ ਕੇ ਨਾ, ਬੜੀ ਯਾਨੀ ਕਿ ਨਿਚਲੇ ਤਬਕੇ ਤੋਂ ਲੈ ਕੇ ਅਤੇ ਉਤਲੇ ਤਬਕੇ ਤੱਕ ਹਰ ਕੰਮ ਕੀਤਾ, ਸਿਆਸਤ, ਕਾਰੋਬਾਰ, ਸਹਾਫ਼ਤ, ਸਾਰਾ ਕੁਛ ਕੀਤਾ। ਲੇਕਿਨ ਕਾਰੋਬਾਰ ਦੇ ਵਿੱਚ ਜਦੋਂ ਆ ਕੇ ਆਏ ਹਾਂ ਨਾ ਅਸੀਂ, ਤਾਂ ਉਹਦੇ ਵਿੱਚ ਆ ਕੇ ਬੜੀ ਅਜੀਬੋ ਗਰੀਬ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਉਹ ਗੱਲਾਂ ਇਹ ਸਾਹਮਣੇ ਆਈਆਂ ਨੇ ਕਿ ਪਾਕਿਸਤਾਨ ਦੇ ਵਿੱਚ ਦੱਸਣ ਵਾਲੇ ਬੜੇ ਨੇ, ਯੂਟਿਊਬਰ ਵੀ ਅੱਜ ਕੱਲ੍ਹ ਬਹੁਤ ਦੱਸ ਰਹੇ ਨੇ ਕਿ ਸਾਬਣ ਬਣਾਉਣੇ ਕੇ ਤਰੀਕੇ, ਫਲਾਣੇ ਬਣਾਉਣੇ ਕੇ ਤਰੀਕੇ, ਲੇਕਿਨ ਓਰੀਜਨਲ ਚੀਜ਼ ਕੀ ਹੈ, ਅਸਲ ਮਸਲਾ ਕੀ ਹੈ, ਲੋਕ ਆ ਕੇ ਫਲਾਪ ਕਿੱਥੋਂ ਹੁੰਦੇ ਨੇ, ਪ੍ਰੋਬਲਮ ਕਿੱਥੇ ਵੇ, ਉਹ ਲੋਕਾਂ ਨੂੰ ਨਾ ਕੋਈ ਦੱਸਦਾ, ਨਾ ਕੋਈ ਪੁੱਛਦਾ, ਸਹੀ, ਉਹ ਮੂੰਹ ਚੁੱਕ ਕੇ ਕੰਮ ਸ਼ੁਰੂ ਕਰ ਦਿੰਦੇ ਨੇ, ਠੀਕ ਹੈ। ਅਸੀਂ ਉਹ ਗੱਲਾਂ ਕਰਾਂਗੇ ਅਲਹਮਦੁਲਿਲਾ ਜਿਹੜੀਆਂ ਭੁਗਤੀਆਂ ਹੀ ਨੇ, ਔਰ ਜਿਹੜੀਆਂ ਕਾਰੋਬਾਰ ਦੇ ਵਿੱਚ ਬਾਕੀ ਸਾਰਿਆਂ ਨੂੰ ਬਾਕਾਇਦਾ ਅਮਲੀ ਤੌਰ 'ਤੇ ਫਾਇਦਾ ਦੇਣਗੀਆਂ, ਔਰ ਉਹਨਾਂ ਦੇ ਨਵੇਂ ਰੋਸ਼ਨ ਹੋਣਗੇ, ਯਾਨੀ ਕਿ
14 तबक कह सकते हैं आप नवे दरवाजे खुलने होने वास्ते के नहीं नहीं दरवाजे का लफ्ज मैं छोटा समझना 14 तबक मैं कह रहा हूं कि ऐसी ऐसी गल है कारोबार तो हट के भी मेरे को पुलिस का अदालत का ऐसा ऐसा बायोडाटा है ऐसी ऐसी रिसर्च है मैं दावे ना गल करना कि इंशाल्लाह पाकिस्तानी किसी को नहीं होएगा जिन्हें जिन्हें वे वे मीडिया हाउसेस बैठे ने इन्हों को किसी को नहीं होएगा क्योंकि मैं आप सिर नाल भुगत के वेखिया आप उन्होंने रिसर्च की ठीक है ना मैं रिसर्च करके एक एक चीज़ का निचोड़ कढ़िया मैं कम नहीं किया मैं वो जिवें ना कार्ल मार्क्स का उन्हें मार्क्सिज्म बनाने वास्ते ना वो माहौल बनाने वास्ते उन्हें अच्छ किताबा पढ़िया जा सारा कुछ वह भुख्या मर गया सही लेकिन उन्हें दुनिया की इकनॉमिक्स में एक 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 नवी जहद दे छी वाह लेकिन मैं नहीं कहता कि मैं इस तरह कुछ किया मैं कुछ भी नहीं हाँ लेकिन मैं कहना पाया कि अगर जोड़े लोग नवे तरीके का कम करना चाहते हैं नवे तरीके मार्केट चिन्हना चाहते हैं असी कोशिश करा इंशाला कि उन्होंने कोई ना कोई ऐसी गल जरूर मिलेगी कि जी लोगों वास्ते जी ये की अंग्रेजी कहते हो तीन मोटिवेट हो हाँ लोग मोटिवेट हो मोटिवेट हो हाँ, इंशाल्लाह मेरा ख्याल है कि तमीज साड़ी हुण जिहड़ी है ना वो काफ़ी हो गई है नाजरीन तो इजाजत लैने और अगले प्रोग्राम वास्ते दसने कि असी ये दो प्रोग्राम जिहड़े चोई साहब का तारफ भी हो गया चोई साहब ने की कीता पिछे वो भी सारा दस दिता हुण अगला प्रोग्राम जिहड़ा ना चोई साहब और ये गला इन्हों समेट के ते असी नेक्स्ट एक कारोबार तू स्टार्ट करांगे और कारोबार स्टेप बाय स्टेप में चल जाएगा साहब इंशाल्लाह ऐसे ऐसे गुर दसणगे ऐसी चीजें नहीं गुर मेरी मैं थोड़ी गल कथा कलामी माफ 14 तबक तुसी हां गुर को नहीं मेरे को गुर कोई नहीं है मैं थोनो बार बार दसया भुगतियां ही गल्लां दसांगे ठीक है ना ओदे विच असी मैं थोनो असिस्ट कर देना कि असी अगली बारी कोशिश करांगे कि फार्मिंग जड़ी ना इस टाइम अल्हम्दुलिल्लाह असी फार्मिंग नाल अटैच हां ठीक है असी फार्मिंग असी अगला प्रोग्राम फार्मिंग तो शुरू सी फार्मिंग करांगे उस तो बाद अगर लोगों ने पसंद किया तो फिर फार्मिंग के मजीद को गल्लां बातां करदे रहिया करांगे लेकिन अगला प्रोग्राम फार्मिंग दिखाएंगे इंशाल्लाह चलो जी आजम साहब आज इजाजत लीजिए नाजरीन तो जी बिल्कुल आज दे सानू इजाजत ते तुसी चोई साहब दा अगला प्रोग्राम जेड़ा ना जरूर वेखणे असी इस प्रोग्राम विच आजम साहब ते मैं असी घट बोलने तुसी आ ही करेंगे यार तुसी चुप करके बैठे हो बोलते नहीं पे क्योंकि असी तो वैसे बोलते ही रहने हैं क्योंकि चोई साहब नु असी इस प्रोग्राम में बुलाना है ताकि तुहानू फायदा होवे तुहानू फायदा तुहाडा फायदा सोच रहे हैं क्योंकि साडियां ते गल्लां चवलां तुसी सुनदे ही रहंदे आजम साहब ते मैं ते फिर असी करदे ही रहने हां ਤੁਸੀਂ ਆਪਣੇ ਫੀਡਬੈਕ ਜ਼ਰੂਰ ਦੇਣਾ ਪ੍ਰੋਗਰਾਮ ਦੇ ਬਾਰੇ ਕੁਛ ਵੀ ਮਸ਼ਵਰਾ ਕੋਈ ਗੱਲ ਜੋ ਸਭ ਕੋ ਪੁੱਛਣੀ ਹੈ ਜ਼ਰੂਰ ਲਿਖੋ ਸਾਨੂੰ ਦਿਓ ਇਜਾਜ਼ਤ ਅੱਲਾਹ ਹਾਫਿਜ਼